ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਲੋਕ ਮਹੱਲਾ ਦੂਜਾ, ਜੋ ਸਿਰ ਸਾਈ ਨਾ ਨਿਵੈ। ਇੱਥੇ ਬਿੰਦੀ ਆ ਗਈ ਹੈ, ਇੱਥੇ ਸਾਈ ਉਚਾਰਨ ਕਰਨਾ, ਸਾਂ ਤੇ ਬਿੰਦੀ ਲਾਉਣੀ ਹੈ, ਈ ਤੇ ਨੀ ਲਾਉਣੀ। ਜੋ ਸਿਰ, ਇੱਥੇ ਠਮਕ ਲੱਗ ਜੇਗੀ, ਸਾਈ ਨਾ ਨਿਵੈ। ਜੋ ਸਿਰ ਸਾਈ ਨਾ ਨਿਵੈ, ਸੋ ਸਿਰ ਦੀਜੈ ਡਾਰ। ਸੋ ਸਿਰ ਦੀਜੈ ਡਾਰ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਨਾਨਕ ਜਿਸ ਪਿੰਜਰ ਮਹਿ ਬਿਰਹਾ ਨਹੀਂ, ਸੋ ਪਿੰਜਰ ਲੈ ਜਾਰ। ਮਹੱਲਾ ਪੰਜਵਾ, ਮੁੰਡਹ ਭੁੱਲੀ ਨਾਨਕਾ। ਥੋੜਾ ਜਿਹਾ ਖਿੱਚ ਕੇ ਹੀ ਉਚਾਰਨ ਕਰਨਾ, ਮੁੰਡਹ ਭੁੱਲੀ ਨਾਨਕਾ। ਫਿਰ ਜਨਮ ਮੁਈਆਸ। ਹਾਂਜੀ, ਇਸੇ ਤਰ੍ਹਾਂ ਹੀ ਫਿਰ ਹੀ ਉਚਾਰਨ ਕਰਨਾ, ਫਿਰ ਜਨਮ ਮੁਈਆਸ। ਕਸਤੂਰੀ ਕੈ ਭੁੱਲੜੈ। ਹਾਂ, ਇੱਥੇ ਵਿਸਰਾਮ ਲਾਉਣਾ। ਕਸਤੂਰੀ ਕੈ ਭੁੱਲੜੈ, ਭੁੱਲੜੈ ਥੋੜਾ ਜਿਹਾ ਕਸ ਕੇ ਉਚਾਰਨ ਕਰਨਾ। ਕਸਤੂਰੀ ਕੈ ਭੁੱਲੜੈ, ਗੰਦੇ ਡੁੰਮ ਪਈਆਸ। ਹਾਂ, ਗੰਦੇ ਡੁੰਮ, ਇੱਥੇ ਠਮਕ ਪਈਆਸ। ਪੌੜੀ ਸੋ ਐਸਾ ਹਰ ਨਾਮ ਧਿਆਈ ਹੈ, ਮਨ ਜਪੀ ਹੈ। ਹਾਂਜੀ, ਧਿਆਈ ਹੈ, ਠੀਕ ਹੈ। ਸੋ ਐਸਾ ਹਰ ਨਾਮ ਧਿਆਈ ਹੈ, ਮਨ ਮੇਰੇ ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਜਪੀ ਹੈ, ਮਨ ਮੇਰੇ ਜਪੀ ਹੈ। ਪਦ ਦੇ ਠਮਕਾਂ ਲਾ ਦੇਣੀ ਹੈ, ਪਿੱਛੇ ਵੀ ਧਿਆਈ ਹੈ ਤੇ ਠਮਕ ਹੈ। ਮਨ ਮੇਰੇ ਥੋੜਾ ਜਾ ਨਖੇਰ ਕੇ ਉਚਾਰਨ ਕਰਨਾ, ਸੋ ਐਸਾ ਹਰ ਨਾਮ ਜਪੀਐ ਮਨ ਮੇਰੇ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਅੰਤੀ ਅਵਸਰ ਲੈ ਛਡਾਏ। ਸੋ ਐਸਾ ਹਰ ਨਾਮ ਜਪੀਐ ਮਨ ਮੇਰੇ, ਜੋ ਮਨ ਕੀ ਤ੍ਰਿਸ਼ਨਾ ਸਭ ਭੁੱਖ ਗਵਾਏ। ਸੋ ਗੁਰਮੁਖ ਨਾਮ ਜਪਿਆ ਵੱਡ ਭਾਗੀ, ਤਿੰਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਦੁਸ਼ਟ ਸ਼ਸ਼ਾ ਨੀ ਬੁਲਾਉਣਾ, ਇੱਥੇ ਦੁਸ਼ਟ ਸੱਸੇ ਦੇ ਨਾਲ ਹੀ ਉਚਾਰਨ ਕਰਨਾ। ਸੋ ਗੁਰਮੁਖ ਨਾਮ ਜਪਿਆ ਵੱਡ ਭਾਗੀ, ਤਿੰਨ ਨਿੰਦਕ ਦੁਸ਼ਟ ਸਭ ਪੈਰੀ ਪਾਏ। ਨਾਨਕ ਨਾਮ ਅਰਾਧ ਸਭਨਾ ਤੇ ਵੱਡਾ, ਸਭ ਨਾਵੈ ਅੱਗੇ ਆਣ ਨਿਵਾਏ। ਸਲੋਕ ਮਹੱਲਾ ਤੀਜਾ। ਵੇਸ ਕਰੇ ਕੁਰੂਪ ਕੁਲੱਖਣੀ, ਮਨ ਖੋਟੈ ਕੂੜਿਆਰ। ਕੂੜਿਆਰ, ਦਲੈਂਕੜ ਜਿਹੜੇ ਆ ਨਾ, ਦੀਰਘ ਉਚਾਰਨ ਕਰਨੇ ਆ, ਕੂੜਿਆਰ, ਕੁੜਿਆਰ ਨੀ ਕਹਿਣਾ। ਵੇਸ ਕਰੇ ਕੁਰੂਪ ਕੁਲੱਖਣੀ, ਮਨ ਖੋਟੈ ਕੂੜਿਆਰ। ਪਿਰ ਕੈ ਭਾਣੈ ਨਾ ਚੱਲੈ, ਹੁਕਮ ਕਰੇ ਗਾਵਾਰ। ਗੁਰ ਕੈ ਭਾਣੈ ਜੋ ਚੱਲੈ, ਸਭ ਦੁੱਖ ਨਿਵਾਰਣ ਹਾਰ। ਸਭ ਦੁੱਖ ਨਿਵਾਰਣ ਹਾਰ, ਦੁੱਖ ਤੇ ਠਮਕ ਲੱਗੇਗੀ। ਲਿਖਿਆ ਮੇਟ ਨਾ ਸਕੀਐ, ਜੋ ਧੁਰ ਲਿਖਿਆ ਕਰਤਾਰ। ਮਨ ਤਨ ਸੌਪੇ ਕੰਤ ਕੋ, ਸਭ ਦੇ ਧਰੇ ਪਿਆਰ। ਬਿਨ ਨਾਵੈ ਕਿਨੈ ਨਾ ਪਾਇਆ, ਦੇਖੋ ਹਿਰਦਾ ਵਿਚਾਰ। ਨਾਨਕ ਸਾ ਸਵਾਲਿਓ ਸੁਲੱਖਣੀ, ਜੇ ਰਾਵੀ ਸਿਰਜਣ ਹਾਰ। ਮਹੱਲਾ ਤੀਜਾ। ਮਾਇਆ ਮੋਹ ਗੁਬਾਰ ਹੈ,
ਤਿਸ ਦਾ ਨਾ ਦਿਸੈ ਉਰਵਾਰ ਨਾ ਪਾਰ। ਮਨਮੁਖ ਅਗਿਆਨੀ ਮਹਾ ਦੁਖ ਪਾਏ ਦੇ ਡੁੱਬੇ ਹਰ ਨਾਮ ਵਿਸਾਰ। ਇਹ ਬੜੇ ਧਿਆਨ ਨਾਲ ਯਾਦ ਰੱਖਣ ਵਾਲੀ ਯਮਕ ਹੈ, ਡੁੱਬੇ ਹਰ ਨੀ ਕਹਿ ਦੇਣਾ, ਡੁੱਬੇ ਹਰ ਨਾਮ ਵਿਸਾਰ। ਭਲਕੇ ਉੱਠ ਬਹੁ ਕਰਮ ਕਮਾਵਹਿ, ਦੂਜੈ ਭਾਇ ਪਿਆਰ, ਸਤਿਗੁਰ ਸੇਵਹਿ ਆਪਣਾ, ਭਉ ਜਲ ਉਤਰੇ ਪਾਰ। ਨਾਨਕ ਗੁਰਮੁਖ ਸੱਚ ਸਮਾਵਹਿ, ਸੱਚ ਨਾਮ ਉਰ ਧਾਰ। ਉਰ ਧਾਰ ਇੱਥੇ ਰਾਰੇ ਨੂੰ ਸਿਆਰੀ ਨਹੀਂ ਹੈ, ਸੰਬੰਧਕ ਪਾਠ ਹੈ ਉਰ ਧਾਰ। ਸੱਚ ਨਾਮ ਉਰ ਧਾਰ ਪੌੜੀ, ਹਰ ਜਲ ਥਲ ਮਹੀਅਲ ਭਰਪੂਰ। ਹਾਂਜੀ, ਹਰ ਪਦ ਤੇ ਯਮਕ ਲਾ ਦੇਣੀ ਹੈ, ਹਰ ਜਲ ਥਲ ਮਹੀਅਲ ਭਰਪੂਰ। ਦੂਜਾ ਨਾਹ ਕੋਈ, ਹਰ ਆਪ ਬਹਿ ਕਰੇ ਨਿਆਵ। ਇੱਥੇ ਵੀ ਯਮਕ ਹੈ, ਹਰ ਆਪ ਬਹਿ ਕਰੇ ਨਿਆਵ। ਕੂੜਿਆਰ ਸਭ ਮਾਰ ਕੱਢੋਏ। ਹਾਂਜੀ, ਕੂੜਿਆਰ ਸਭ ਮਾਰ ਕੱਢੋਏ, ਇਹ ਥੋੜਾ ਜਾ ਕੱਸ ਕੇ ਖਿੱਚ ਕੇ ਉਚਾਰਨ ਕਰਨਾ, ਕੱਢੋਏ ਨੀ ਕਹਿਣਾ। ਹਰ ਆਪ ਬਹਿ ਕਰੇ ਨਿਆਵ, ਕੂੜਿਆਰ ਸਭ ਮਾਰ ਕੱਢੋਏ। ਸਚਿਆਰਾ ਦੇ ਵਡਿਆਈ, ਹਰ ਧਰਮ ਨਿਆਉ ਕੀ ਓਏ। ਇਹ ਵੀ ਹਰ ਤੇ ਪਦ ਤੇ ਯਮਕ ਲਾਉਣੀ ਹੈ। ਸਭ ਹਰ ਕੀ ਕਰਹ ਉਸਤਤ, ਸਭ ਹਰ ਕੀ ਕਰਹ ਉਸਤਤ, ਸਭ ਹਰ ਕੀ ਕਰਹ ਉਸਤਤ, ਜਿਨ ਗਰੀਬ ਅਨਾਥ ਰੱਖ ਲਿਓ ਰਾਖ ਲਿਓ। ਰਾਖ ਪਾਠ ਹੈ, ਜਿਨ ਗਰੀਬ ਅਨਾਥ ਰਾਖ ਲਿਓ। ਜੈਕਾਰ ਕੀਓ ਧਰਮੀਆ ਕਾ, ਪਾਪੀ ਕਾ ਦੰਡ ਦਿਓ। ਦੰਡ ਨੀ ਡੰਡ, ਡੱਡੇ ਹੀ ਦੋਵੇਂ ਹਨ, ਪਾਪੀ ਕੋ ਕੋ ਡੰਡ ਦਿਓ। ਸਲੋਕ ਮਹੱਲਾ ਤੀਜਾ। ਮਨਮੁਖ ਮੈਲੀ ਕਾਮਣੀ, ਕੁਲੱਖਣੀ ਕੁਨਾਰ। ਇਸ ਨੂੰ ਕੁਲੱਖਣੀ ਹੀ ਉਚਾਰਨ ਕਰਨਾ, ਕੁਲੱਖਣੀ ਨੀ ਕਹਿ ਦੇਣਾ। ਫਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ, ਤ੍ਰਿਸ਼ਨਾ ਕਦੇ ਨਾ ਚੁੱਕਈ। ਤ੍ਰਿਸ਼ਨਾ ਕਦੇ ਨਾ ਚੁੱਕਈ, ਤ੍ਰਿਸ਼ਨਾ ਤੇ ਯਮਕ ਹੈ। ਜਲਦੀ ਕਰੇ ਪੁਕਾਰ, ਪੁਕਾਰ ਦਲੈਂਕੜ ਨਾਲ ਉਚਾਰਨ ਕਰਨਾ। ਮਨਮੁਖ ਮੈਲੀ ਕਾਮਣੀ, ਕੁਲੱਖਣੀ ਕੁਨਾਰ। ਫਿਰ ਛੋਡਿਆ ਘਰ ਆਪਣਾ, ਪਰ ਪੁਰਖੈ ਨਾਲ ਪਿਆਰ, ਤ੍ਰਿਸ਼ਨਾ ਕਦੇ ਨਾ ਚੁੱਕਈ। ਜਲਦੀ ਕਰੇ ਪੂਕਾਰ, ਨਾਨਕ ਬਿਨ ਨਾਵੈ ਕਰੂਪ ਕੁਸੋਹਾਣੀ। ਹਾਂਜੀ, ਇਸੇ ਤਰ੍ਹਾਂ ਉਚਾਰਨ ਕਰਨਾ, ਨਾਨਕ ਬਿਨ ਨਾਵੈ ਕੁਰੂਪ। ਕੱਕੇ ਦੇ ਔਂਕੜ ਵੀ ਹੈ, ਕਰੂਪ ਨੀ ਕਹਿਣਾ, ਕੁਰੂਪ ਕੁਸੋਹਣੀ ਉਚਾਰਨ ਕਰਨਾ ਹੈ। ਪਰ ਹਰ ਛੋਡੀ ਪਾਤਾਰ, ਮਹੱਲਾ ਤੀਜਾ। ਪਾਤਾਰ ਇਸ ਤਰ੍ਹਾਂ ਤੱਤੇ ਨਾਲ ਉਚਾਰਨ ਕਰਨਾ। ਸਬਦ ਰੱਤੀ ਸੁਹਾਗਣੀ, ਸਤਿਗੁਰ ਕੈ ਭਾਈ ਪਿਆਰ, ਸਦਾ ਰਾਵੇ ਪਿਰ ਆਪਣਾ, ਸੱਚਾ ਪ੍ਰੇਮ ਪਿਆਰ। ਆਤ ਸਵਾਲਿਓ ਸੁੰਦਰੀ, ਸੋਭਾਵੰਤੀ ਨਾਰ, ਨਾਨਕ ਨਾਮ ਸੁਹਾਗਣੀ, ਮੇਲੀ ਮੇਲਣਹਾਰ। ਪੌੜੀ ਹਰ ਤੇਰੀ ਸਭ ਕਰਹਿ ਉਸਤਤ, ਜਿਨ ਫਾਥੇ ਕੱਢਿਆ। ਹਰ
ਤੇਰੀ ਸਭ ਕਰੈ ਉਸਤਤ ਜਿਨ ਹਾਥੇ ਕਾਢਿਆ। ਹਰ ਤੁਧ ਨੂੰ ਕਰੈ ਸਭ ਨਮਸਕਾਰ ਜਿਨ ਪਾਪੈ ਤੇ ਰਾਖਿਆ। ਹਰ ਨਿਮਾਣਿਆ ਤੂੰ ਮਾਣ, ਹਰ ਨਿਮਾਣਿਆ ਤੂੰ ਮਾਣ, ਹਰ ਨਿਮਾਣਿਆ ਤੂੰ ਮਾਣ, ਹਰ ਡਾਢੀ ਹੂੰ ਤੂੰ ਡਾਢਿਆ। ਹਾਂਜੀ, ਹਰ ਇੱਥੇ ਯਮਖ ਲਾ ਦੇਣੀ ਹੈ, ਡਾਢੀ ਹੂੰ ਇਹ ਡਾਢੀ ਨਹੀਂ ਕਹਿ ਦੇਣਾ, ਡਾਢੀ ਢੱਡਾ ਲਾਉਣਾ ਹੈ। ਹਰ ਡਾਢੀ ਹੂੰ ਤੂੰ ਡਾਢਿਆ। ਹਰ ਅਹੰਕਾਰੀਆ ਮਾਰ ਨਿਵਾਏ, ਇਹ ਵੀ ਹਰ ਪਾਤੇ ਯਮਕ, ਹਰ ਅਹੰਕਾਰੀਆ ਨਹੀਂ ਕਹਿਣਾ ਅਤੇ ਅਹੰਕਾਰੀਆ ਨਹੀਂ ਕਹਿ ਦੇਣਾ ਘੱਗਾ ਲਾ ਕੇ, ਅਹੰਕਾਰੀਆ ਕੱਕੇ ਨਾਲ ਉਚਾਰਨ ਕਰਨਾ। ਹਰ ਅਹੰਕਾਰੀਆ ਮਾਰ ਨਿਵਾਏ ਮਨਮੁਖ ਮੂੜ ਸਾਧਿਆ, ਹਰ ਭਗਤਾ ਦੇ ਵਡਿਆਈ ਹਾਂਜੀ ਗਰੀਬ ਅਨਾਥਿਆ। ਵਾਹਿਗੁਰੂ ਸਾਹਿਬ ਜੀ। ਸਲੋਕ ਮਹੱਲਾ ਤੀਜਾ। ਸਤਿਗੁਰ ਕੈ ਭਾਣੈ ਜੋ ਚੱਲੈ ਤਿਸ ਵਡਿਆਈ ਵੱਡੀ ਹੋਏ, ਹਰ ਕਾ ਨਾਮ ਉੱਤਮ ਮਨ ਵਸੈ, ਹਰ ਕਾ ਨਾਮ ਉੱਤਮ ਮਨ ਵਸੈ, ਹਰ ਕਾ ਨਾਮ ਉੱਤਮ ਮਨ ਵਸੈ ਮੇਟ ਨਾ ਸਕੈ ਕੋਇ, ਕਿਰਪਾ ਕਰੇ ਜਿਸ ਆਪਣੀ ਤਿਸ ਕਰਮ ਪ੍ਰਾਪਤ ਹੋਏ, ਨਾਨਕ ਕਾਰਨ ਕਰਤੇ ਵਸ ਹੈ ਗੁਰਮੁਖ ਬੂਝੈ ਕੋਇ, ਨਾਨਕ ਕਾਰਨ ਕਰਤੇ ਵਸ ਹੈ ਗੁਰਮੁਖ ਬੂਝੈ ਕੋਇ। ਮਹੱਲਾ ਤੀਜਾ। ਨਾਨਕ ਹਰ ਨਾਮ ਜਿਨੀ ਅਰਾਧਿਆ, ਅਰਾਧਿਆ ਐਡੀ ਕੰਨਾ ਲਾ ਕੇ ਉਚਾਰਨ ਕਰਨਾ। ਨਾਨਕ ਹਰ ਨਾਮ ਜਿਨੀ ਆਰਾਧਿਆ ਅਨ ਦਿਨ ਹਰ ਲਿਓ ਤਾਰ, ਮਾਇਆ ਬੰਦੀ ਖਸਮ ਕੀ। ਦੱਦੇ ਨਾਲ ਹੀ ਉਚਾਰਨ ਕਰਨਾ, ਇਸ ਨੂੰ ਬੰਦੀ ਨੀ ਕਹਿ ਦੇਣਾ, ਮਾਇਆ ਬੰਦੀ ਖਸਮ ਕੀ। ਤਿੰਨ ਅੱਗੇ ਕਮਾਵੈ ਕਾਰ ਪੂਰਾ ਪੂਰਾ ਕਰ ਛੋਡਿਆ, ਹੁਕਮ ਸਵਾਰਨ ਹਾਰ ਗੁਰ ਪ੍ਰਸਾਦੀ ਜਿਨ ਬੁੱਝਿਆ, ਤਿੰਨ ਪਾਇਆ ਮੋਖ ਦੁਆਰ। ਮੋਖ ਦੁਆਰ ਪਾਠ ਸੰਬੰਧਕ ਹੀ ਉਚਾਰਨ ਕਰਨਾ। ਮਨਮੁਖ ਹੁਕਮ ਨਾ ਜਾਣਨੀ, ਵੀ ਮਨਮੁਖ ਪਾਤੇ ਯਮਕ ਲਾਉਣੀ ਹੈ, ਮਨਮੁਖ ਹੁਕਮ ਨਾ ਜਾਣਨੀ। ਤਿੰਨ ਮਾਰੇ ਜਾਮ ਜੰਦਾਰ ਗੁਰਮੁਖ ਜਿਨੀ ਅਰਾਧਿਆ, ਤਿਨੀ ਤਰਿਆ ਭੌਜਲ ਸੰਸਾਰ ਸਭ ਔਗਣ ਗੁਣੀ ਮਿਟਾਇਆ, ਸਭ ਔਗਣ ਗੁਣੀ ਮਿਟਾਇਆ, ਸਭ ਔਗਣ ਗੁਣੀ ਮਿਟਾਇਆ ਗੁਰ ਆਪੇ ਬਖਸਨ ਹਾਰ ਪੌੜੀ, ਹਰ ਕੀ ਭਗਤਾ ਪ੍ਰਤੀਤ ਹਰ ਸਭ ਕਿਛ ਜਾਣਦਾ। ਹਰ ਇੱਥੇ ਅਮਕ ਫੇਰ ਲਾ ਦੇਣੀ ਹੈ, ਹਰ ਸਭ ਕਿਛ ਜਾਣਦਾ, ਹਰ ਜੀਵਡ ਨਾਹੀ ਕੋਈ, ਹਰ ਜੀਵਡ ਨਾਹੀ ਕੋਈ, ਹਰ ਜੀਵਡ ਨਾਹੀ ਕੋਈ ਜਾਣ ਜਾਣ ਹਰ। ਇੱਥੇ ਠਮਕ ਲੱਗ ਜਾਏਗੀ, ਪਹਿਲੀ ਲੱਗੇਗੀ ਹਰ ਜੀਵਡ ਨਾਹੀ ਕੋਈ, ਇੱਥੇ ਵਿਸਰਾਮ ਜਾਣ ਹਰ ਧਰਮ ਵਿਚਾਰ ਦਾ। ਹਰ ਜੀਵਡ ਨਾਹੀ ਕੋਈ ਜਾਣ ਹਰ ਧਰਮ ਵਿਚਾਰ ਦਾ, ਕਾੜਾ ਅੰਦੇਸਾ ਕਿਉ ਕੀਜੈ। ਕਾੜਾ ਪੋਲਾ ਹੀ ਉਚਾਰਨ ਕਰਨਾ, ਕਾੜਾ ਨੀ ਕਹਿ ਦੇਣਾ,
ਕਾੜਾ ਅੰਦੇਸਾ ਕਿਉਂ ਕੀਜੈ ਜਾ ਨਾਹੀ ਅਧਰਮ ਮਾਰਦਾ ਸੱਚਾ ਸਾਹਿਬ ਸੱਚ ਨਿਆਉ ਸੱਚਾ ਸਾਹਿਬ ਸੱਚ ਨਿਆਉ ਪਾਪੀ ਨਰ ਹਾਰਦਾ ਸਾਲਾਹਿਹੁ ਭਗਤਹੁ ਕਰ ਜੋੜ ਹਰ ਭਗਤ ਜਨ ਤਾਰਦਾ ਹਰ ਭਗਤ ਜਨ ਤਾਰਦਾ ਹਰ ਪਤਿ ਅਮਕ ਹਰ ਭਗਤ ਜਨ ਤਾਰਦਾ ਸਲੋਕ ਮਹੱਲਾ ਤੀਜਾ ਆਪਣੇ ਪ੍ਰੀਤਮ ਮਿਲ ਰਹਾ ਅੰਤਰ ਰੱਖਾ ਉਰ ਧਾਰ ਸਾਲਾਹੀ ਸੋ ਪ੍ਰਭ ਸਦਾ ਸਦਾ ਗੁਰ ਕੈ ਹੇਤ ਪਿਆਰ ਨਾਨਕ ਜਿਸ ਨਦਰ ਕਰੇ ਤਿਸ ਮੇਲ ਲਏ ਸਾਈ ਸੁਹਾਗਣ ਨਾਰ ਮਹੱਲਾ ਤੀਜਾ ਗੁਰ ਸੇਵਾ ਤੇ ਹਰ ਪਾਈਐ ਜਾ ਕਾ ਨਦਰ ਕਰੇ ਮਾਨਸ ਤੇ ਦੇਵਤੇ ਭਏ ਮਾਨਸ ਤੇ ਦੇਵਤੇ ਭਏ ਤੇ ਪਦ ਤੇ ਯਮ ਠਮਕ ਲਾ ਦਿੰਦੇ ਮਾਨਸ ਤੇ ਦੇਵਤੇ ਭਏ ਧਿਆਇਆ ਨਾਮ ਹਰੇ ਹਉ ਮੈਂ ਮਾਰ ਮਿਲਾਇਨ ਗੁਰ ਕੈ ਸ਼ਬਦ ਤਰੇ ਇਹ ਵੀ ਗੁਰ ਕੈ ਸ਼ਬਦ ਇੱਥੇ ਠਮਕ ਲੱਗ ਜੇਗੀ ਗੁਰ ਕੈ ਸ਼ਬਦ ਤਰੇ ਨਾਨਕ ਸਹਿਜ ਸਮਾਇਨ ਹਰ ਆਪਣੀ ਕਿਰਪਾ ਕਰੇ ਪੌੜੀ ਹਰ ਆਪਣੀ ਭਗਤ ਕਰਾਇ ਵਡਿਆਈ ਵੇਖਾਲੀਅਨ ਆਪਣੀ ਆਪ ਕਰੇ ਪ੍ਰਤੀਤ ਆਪੇ ਸੇਵ ਘਾਲੀਅਨ ਹਰ ਭਗਤਾ ਨੂੰ ਦੇ ਆਨੰਦ ਥਿਰ ਘਰੀ ਬਹਾਲਿਅਨ ਆਏ ਵਿਸਰਾਮ ਇਸੇ ਤਰ੍ਹਾਂ ਲਾਉਣਾ ਹਰ ਇੱਥੇ ਯਮਕ ਲਾ ਦੇਣੀ ਹੈ ਭਗਤਾਂ ਨੂੰ ਦੇ ਆਨੰਦ ਫਿਰ ਘਰੀ ਬਹਾਲਿਅਨ ਉਚਾਰਨ ਕਰਨਾ ਪਿੱਛੇ ਵਿਖਾਲੀਅਨ ਘਾਲੀਅਨ ਬਿਹਾਰੀ ਦੇ ਨਾਲ ਪਦ ਆਏ ਹਨ ਇੱਥੇ ਸਿਹਾਰੀ ਨਾਲ ਪਦ ਹੈ ਇਸ ਨੂੰ ਬਹਾਲਿਅਨ ਨਹੀਂ ਕਹਿਣਾ ਹੈ ਬਹਾਲਿਅਨ ਉਚਾਰਨ ਕਰਨਾ ਪਾਪੀਆਂ ਨੂੰ ਨਾ ਦੇਈ ਥਿਰ ਰਹਿਣ ਇਹ ਵੀ ਠਮਕ ਪਾਪੀਆਂ ਨੂੰ ਇੱਥੇ ਠਮਕ ਲਾ ਦੇਣੀ ਨਾ ਦੇਈ ਥਿਰ ਰਹਿਣ ਚੁਣ ਨਰਕ ਘੋਰ ਚਾਲਿਅਨ ਚਾਲੀਅਨ ਨੀ ਕਹਿਣਾ ਚਾਲਿਅਨ ਹਰ ਭਗਤਾ ਨੂੰ ਦੇ ਪਿਆਰ ਕਰ ਅੰਗ ਨਿਸਤਾਰਿਅਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।